एनआरआई विभाग के जो मंत्री ने कुलदीप सिंह धालीवाल खास तौर पर जो उन्होंने नोटिस के मामला आता है तो खास तौर पर परिवार के नाल दुख मनाने के लिए पहुंचते हैं। बहुत दुखदायक घटना, बहुत ही ज्यादा 24 साल का बेटा दसा नवा की किरत करके बेचारे ने भेजा बाद पैसे ला के पिज्जा डिलीवरी का काम करता है। देखो पिज्जे दे लागे ही 2 मिनट की ड्राइव के उत्ते अटैक होया वो दे दिमाग च बह गया कि उत्थे एजुकेशन अच्छी है, दूजी इनडायरेक्टली पेट की भुख ही सानू लैके जांदी। धालीवाल खास तौर पर जो उन्होंने नोटिस मामला आंदा तो खास तौर पर परिवार के नाल दुख वडाउण दे लई पहुंचदे ने। धालीवाल साहब जिहड़ी अजिहियां मौतां हुंदियां ने खास तौर पर जिहड़े बहुते लोग अजिहे हुंदे ने जिन्हां नूं अपने बच्चों के आखिरी बार कह लो कि उन्होंने देखना भी सुभागा नहीं हुंदा, सो अजिहे मामले दे उत्ते किवें लगता है कि पाई जा सके? नहीं, देखो बहुत दुखदायक घटना हुई, बहुत ही ज्यादा 24 साल का बेटा दसा नवा की किरत करके बेचारे ने भेजा बाद पैसे ला के पढ़न गया सीगा। उत्थे सारे बच्चे जिहड़े आ, मेरा परिवार भी अमेरिका चा कैलीफोर्निया चा, मैनूं पता कि जिहड़े बच्चे पढ़दे आ स्टूडेंट पढ़दे आ पार्ट टाइम वगैरह अपना कम कर लैंदे आ क्योंकि इतों आप पैसे भेज के फीसा उत्थे पूरियां करदे आ, मापिआं लई बहुत मुश्किल हुंदा क्योंकि डालर का बड़ा रेट है। तो हर बच्चे नूं चाहे साडी उत्थे कोई ती गई आ बच्ची गई बेटा गया कोई गया उन्हां नूं हुंदा कि मैं अपना खर्च पानी जिहड़ा पढ़ाई का खर्चा पूरा कर लाँ। यह बच्चा भी पिज्जा डिलीवरी उत्थे एक काम आ, यह आम मिल जाता है काम कनेडा अमेरिका दे विच ते पिज्जा डिलीवरी का काम करता है। देखो पिज्जे दे लागे ही 2 मिनट की ड्राइव के उत्ते अटैक होया वो दे अजे तो यह भी नहीं पता लगा कि अटैक किया किन्ने, अंदाजा ही है कि जेडे काले लोग क्योंकि एक महीना पहला वो भी अटैक होया उद एक काला सी एक गोरा ही मुंडा जो दिखा। सो और देखो तुम कुदरत दे रंग आ कि मैं तो कई बार सोचता कि असी रोटी कमाउन जाने उत्थे उन्हां देशां दे विच असी कम करते हैं, मैं भी करता रहा स्टोर ते उत्थे कम कई बार साडे हुंदिया उत्थे उत्थे कई घटनावां होईयां, बंदा इत्थों होर सुपने लैके जांदा जदों उन्हां देशां दे अंदर जाके तुहानूं मेहनत करनी पैंदी फिर तुहानूं रियल पता लगता कि सिस्टम की है किदां लोक मेहनत करदे। सो मैं समझदा कि पहला तो साड़ी बदकिस्मती है कि असी मजबूरी च इतों जाने, पिछले 70-75 साल असी कोई इदा का सिस्टम इतने डिवेलप नहीं कर सके। नौजवान हले भी बड़ी गिनती दे विच विदेशां वल चाहे मजबूरी पक्षों जाते हैं पर जा रहे नहीं, मजबूरी की है सानू दो मजबूरियां, एक तो बच्चों के दिमाग च बह गया कि उत्थे एजुकेशन अच्छी है, दूजी इनडायरेक्टली पेट की भुख ही सानू लैके जाती है, बच्चा यह सोच के ही जाता कि मैं पढ़ूंगा लिखूंगा उत्थे सैट हो जूगा, कोई बंदा यह सोच के नहीं जाता कि मैं पढ़ के वापस आके इत्थे जॉब करूँगा, सारे की इच्छा होती है। सो ये सरकार साड़ी गवर्नमेंट मानसा में लगे पर इतने बहुत काम करना पऊ, इन्ना सौखा नहीं है, यह तो पंजाब के अंदर देखो ना 75 साल के किसी ने किया कुछ नहीं, पंजाब चो इंडस्ट्री मूव कर गई जॉबा है नहीं, बच्चे जान कितने फिर हूँ आके सरकार आई है लोगों की हूँ मान साहब लगे ये थे काफ़ी काम कर पहला था जिन्हें बंद नौकरियां दिखाई इतने बेचारे तुम देखे होना कल भी मान साहब ने 12,000 टीचर पक्का किया, वो टीचर बेचारे कोई 6,000 से 7,000 से जॉब कांड 7,000 रुपया की होंगे अज्ज के युग अज्ज के युग साड़ी कोई कुड़ी टीचर लग जाती है 7,000 रुपया तनख्वाह, मैं तो हैरान हाँ कि किदा पहलियां सरकारां ने 6,000 से 7,000 से लोगों को जॉबा दित्तियां, चलो कल पक्के किते काफ़ी कोशिश हो रही है मान साहब ने 30-35,000 बंदे नौकरियां भी दित्तियां मुड़ियां नूं, पर इहदे ते जे मेरी जाति समझा के बहुत काम करना पऊ
ਇਹਦੇ ਪੰਜਾਬ ਦੇ ਅੰਦਰ ਇੰਡਸਟਰੀ ਡਿਵੈਲਪ ਕਰਨੀ ਪੰਜਾਬ ਦੇ ਅੰਦਰ ਜੌਬਾਂ ਡਿਵੈਲਪ ਕਰਨੀ ਕਿਉਂਕਿ ਇੰਨੀ ਸਰਕਾਰੀ ਜੌਬ ਤੇ ਹੋ ਨਹੀਂ ਸਕਦੀ ਲੱਖਾਂ ਮੁੰਡੇ ਕੁੜੀਆਂ ਸਾਡੇ ਬੇਰੁਜ਼ਗਾਰ ਸਰਕਾਰੀ ਨੌਕਰੀਆਂ ਇੰਨੀਆਂ ਨਹੀਂ ਹੁੰਦੀਆਂ ਨੌਕਰੀ ਹੁੰਦੀ ਹੈ ਜਦੋਂ ਇੰਡਸਟਰੀ ਆਉਂਦੀ ਜੇ ਆਪਾਂ ਇੰਡਸਟਰੀ ਨੂੰ ਡਿਵੈਲਪ ਕਰਕੇ ਸਾਡੇ ਬੱਚਿਆਂ ਨੂੰ ਇੱਥੇ ਨੌਕਰੀਆਂ ਮਿਲਣ ਕੀ ਲੋੜ ਹੈ ਸਾਡੇ 24-24 ਸਾਲ ਦੇ ਬੱਚੇ ਵਿਚਾਰੇ ਉੱਥੇ ਜਾ ਕੇ ਪੀਜ਼ਾ ਡਿਲੀਵਰ ਕਰਦੇ ਆ ਤੇ ਮੁੜ ਕੇ ਸਾਡੇ ਤਾਂ ਬੰਦ ਡੱਬਿਆਂ 'ਚ ਉੱਥੋਂ ਵਾਪਸ ਆਉਂਦੇ ਆ ਕੀ ਲੋੜ ਹੈ ਮੇਰਾ ਪਰਿਵਾਰ ਇਸ ਵਕਤ ਤੁਹਾਡੇ ਨਾਲ ਬੈਠਾ ਹੈ ਪਰਿਵਾਰ ਦੇ ਨਾਲ ਤੁਸੀਂ ਹਮਦਰਦੀ ਵੰਡਾਣੇ ਇੱਥੇ ਪਹੁੰਚੋ ਕੀ ਪੰਜਾਬ ਸਰਕਾਰ ਦੇ ਵੱਲੋਂ ਕੋਈ ਕਿਉਂਕਿ ਪਰਿਵਾਰ ਦਾ ਜੋ ਨੁਕਸਾਨ ਹੈ ਉਹਦੀ ਭਰਪਾਈ ਤਾਂ ਨਹੀਂ ਹੋ ਸਕਦੀ ਪਰ ਜਵਾਨ ਬੱਚਾ ਗਿਆ ਨਾਲ ਹੀ ਉਹਦੇ ਮਾਤਾ ਜੀ ਵੀ ਗਮ ਦੇ ਵਿੱਚ ਚਲੇ ਗਏ ਕੀ ਪੰਜਾਬ ਸਰਕਾਰ ਦੇ ਵੱਲੋਂ ਪਰਿਵਾਰ ਦੇ ਲਈ ਕੋਈ ਹਮਦਰਦੀ ਕੋਈ ਕੰਪਨਸੇਸ਼ਨ ਨਹੀਂ ਨਹੀਂ ਬਿਲਕੁਲ ਉਹ ਤਾਂ ਆਪਾਂ ਕਰਾਂਗੇ ਜੋ ਅਸੀਂ ਕਰ ਸਕਦੇ ਹਾਂ ਜੋ ਸਰਕਾਰ ਦੀਆਂ ਪਾਲਿਸੀਆਂ ਤਹਿਤ ਮੈਂ ਤਾਂ ਹਰ ਥਾਂ 'ਤੇ ਜਾਂਦਾ ਪੰਜਾਬ ਜਿੱਥੇ ਮੈਨੂੰ ਪਤਾ ਲੱਗ ਜਾਂਦਾ ਮੈਂ ਤਾਂ ਉੱਥੇ ਪਹੁੰਚ ਜਾਂਦਾ ਹਰ ਇੱਕ ਨੂੰ ਪੁੱਛ ਕੱਲ੍ਹ ਵੀ ਜਿਹੜਾ ਮੁੰਡਾ ਵਿਚਾਰਾ ਉੱਥੇ ਮਰਿਆ ਉਹਦੀ ਭੈਣ ਸੀਗੀ ਉਹ ਮੁੰਡਾ 22 ਸਾਲ ਦਾ ਉੱਥੇ ਜਿਹੜਾ ਮਰਿਆ ਭੈਣ ਉਹਦੀ ਵਿਚਾਰੀ ਮੈਂ ਕਿਹਾ 16-17 ਸਾਲ ਦੀ ਉਹਨੂੰ ਤੇ ਉਹ ਮੇਰਾ ਮਨ ਬਹੁਤ ਅਰਦਾਸ ਹੋਇਆ ਵਿਚਾਰੀ 10ਵੀਂ 'ਚ ਪੜ੍ਹਦੀ ਆ ਉਹ ਅਤੇ ਮੈਂ ਉਹਨੂੰ ਕਿਹਾ ਤੂੰ ਬੇਟਾ ਪੜ੍ਹ ਤੇ ਤੈਨੂੰ ਕੋਈ ਜੌਬ ਜਿਹੜੀ ਆ ਵੀ ਅਸੀਂ ਕੋਈ ਇੱਦਾਂ ਕੋਸ਼ਿਸ਼ ਕਰਦੇ ਹਾਂ ਕਿ ਤੈਨੂੰ ਕਿਤੇ ਨੌਕਰੀ ਲੈ ਕੇ ਬੱਕਰੀਆਂ ਵੇਚ ਕੇ ਉਹਨਾਂ ਨੇ ਆਪਣੇ ਬੱਚੇ ਨੂੰ ਭੇਜਿਆ ਤੁਸੀਂ ਹਿਸਾਬ ਲਾ ਲਓ ਭੇਡਾਂ ਬੱਕਰੀਆਂ ਵੇਚ ਕੇ ਇੱਥੇ ਵੀ ਦੇਖੋ ਇਹ ਗੁਰਵਿੰਦਰ ਦੀ ਮਾਤਾ ਨੂੰ ਜਦੋਂ ਪਤਾ ਲੱਗਾ ਜੀ ਨੂੰ ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਮਾਂ ਸਰ ਮਾਂ ਹੈ ਜੀ ਬਾਕੀ ਗੱਲਾਂ ਸਭ ਮਾਂ ਕੋ ਬਰਦਾਸ਼ਤ ਨਹੀਂ ਹੋਇਆ ਆਪਣੇ ਪੁੱਤ ਦੀ ਮੌਤ ਜਿਹੜੀ ਹੈ ਅਤੇ ਉਹ ਵੀ ਵਿਚਾਰੀ ਨਾਲ ਹੀ ਮਤਲਬ ਜਦੋਂ ਉਹਨੂੰ ਪਤਾ ਲੱਗਾ ਹਾਰਟ ਅਟੈਕ ਹੋ ਗਿਆ ਉਹਦੀ ਡੈਥ ਹੋ ਗਈ ਔਰ ਅੱਜ ਦੋਵਾਂ ਦਾ ਇਕੱਠਾ ਸੰਸਕਾਰ ਹੋਇਆ ਮੈਂ ਰਸਤੇ 'ਚ ਆ ਰਿਹਾ ਸੀ ਅਤੇ ਕਬਰਸਤਾਨ 'ਚ ਮੈਂ ਦੇਖਦਾ ਸੀ ਦੋਵਾਂ ਲਾਸ਼ਾਂ ਦਾ ਸੰਸਕਾਰ ਹੋ ਰਿਹਾ ਸੀ ਇਹ ਕਿਹੜੇ ਯੁੱਗ 'ਚ ਹੈ ਜੀ ਕੱਲ ਯੁੱਗ ਦਾ ਇਹ ਜ਼ਮਾਨਾ ਕਹਿੰਦਾ ਸੀ ਕਿ ਜਿਹੜੀ ਮਾਂ ਨੇ ਜੰਮਿਆ ਉਹਦਾ ਨਾਲ ਹੀ ਪੁੱਤ ਦੇ ਸੰਸਕਾਰ ਹੋ ਗਿਆ ਆਪਣੇ ਆਪ 'ਚ ਹੀ ਬਹੁਤ ਵੱਡੀ ਘਟਨਾ ਜੀ ਕੋਈ ਕੀ ਤੁਹਾਡੇ ਵੱਲੋਂ ਪ੍ਰੋਰੋਗੇਟਿਵ ਹੈਗਾ ਕਿ ਤੁਸੀਂ ਕੈਨੇਡਾ ਐਮਬੈਸੀ ਦੇ ਵਿੱਚ ਕੋਈ ਲੈਟਰ ਲਿਖ ਸਕੋ ਤਾਂ ਜੋ ਜਿਹੜੀ ਜਾਂਚ ਜਿਹੜੀ ਹੈ ਉੱਥੇ ਪ੍ਰਭਾਵਿਤ ਨਾ ਹੋਵੇ ਅਤੇ ਬਹੁਤ ਜਲਦੀ ਜਿਹੜੇ ਉੱਥੇ ਕਲਪਿਟ ਨੇ ਉਹਨਾਂ ਦੀ ਪਛਾਣ ਲਿਖਾਂਗੇ ਅਸੀਂ ਮੈਂ ਤਾਂ ਪਹਿਲਾਂ ਜੋ 700 ਬੱਚਾ ਫਸਿਆ ਸੀਗਾ ਉਹਦੇ ਲਈ ਅਸੀਂ ਬਹੁਤ ਪਤਾਲੇ ਕੀਤੇ ਇਹ ਵੀ ਲਿਖਾਂਗੇ ਉੱਥੇ ਉੱਥੋਂ ਦਾ ਜਿਹੜੇ ਬਰੈਪਟਨ ਸਿਟੀ ਦਾ ਮੇਅਰ ਆ ਸਾਡੇ ਕਾਂਗਰਸਮੈਨ ਨੇ ਜਾਂ ਕੈਨੇਡਾ ਦੇ ਜਿਹੜੇ ਸਾਡੇ ਇਮੀਗ੍ਰੇਸ਼ਨ ਮੰਤਰੀ ਆ ਉਹਨਾਂ ਨੂੰ ਵੀ ਲਿਖਾਂਗੇ ਕਿ ਇਸ ਕੇਸ ਦੀ ਜਾਂਚ ਕੀਤੀ ਜਾਵੇ ਡੰਗਾਈ ਦੇ ਨਾਲ ਤਾਂ ਜੋ ਪਤਾ ਲੱਗ ਸਕੇ ਕਿ ਸਾਡੇ ਹੀਰੇ ਦਾ ਪੁੱਤਰ ਜਿਹੜਾ ਕਿੱਦਾਂ ਚੱਲਿਆ ਕਿੰਨਾ ਨੇ ਮਾਰਿਆ ਕਿਉਂ ਮਾਰਿਆ ਉਹਦੀ ਜਾਂਚ ਹੋਣੀ ਚਾਹੀਦੀ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਇੱਕ ਨਹੀਂ ਮਿਲਿਆ ਮਤਲਬ ਜਿਹੜੇ ਕਾਤਲ ਉਹ ਦੋਵਾਂ ਦੇ ਮਾਂ ਪੁੱਤਾਂ ਦੇ ਕਾਤਲ ਮਾਂ ਵੀ ਉਸੇ ਕਰਕੇ ਚਲੀ ਗਈ ਇਕੱਲਾ ਉਹਦਾ ਮੁੰਡੇ ਨੂੰ ਨਹੀਂ ਮਾਰਿਆ ਮਾਂ ਨੂੰ ਵੀ ਨਾਲ ਹੀ ਮਾਰਤਾ ਇਹ ਮਤਲਬ ਸਾਰੇ ਤਾਂ ਜੇ ਪਰਿਵਾਰ 'ਚ ਵਾਪਰਦੀ ਉਹਨਾਂ ਨੂੰ ਪਤਾ ਗੱਲ ਕਰਨੀ ਹੀ ਸੌਖੀ ਹੈ ਇਹ ਸਹਿਣੀਆਂ ਬਹੁਤ ਔਖੀਆਂ ਮੌਤਾਂ ਸਰ ਸੋ ਮੈਂ ਤਾਂ ਸਮਝਦਾ ਕਿ ਡਬਲ ਕਤਲ ਹੋਇਆ ਉੱਥੇ ਜੇ ਮੁੰਡਾ ਨਾ ਮਰਦਾ ਤਾਂ ਮਾਂ ਨੂੰ ਵਿਚਾਰੀ ਨੂੰ ਕੀ ਲੋੜ ਸੀ ਜੀ ਆਪਣੇ ਪੁੱਤ ਦੇ ਸਦਮੇ 'ਚ ਵਿਚਾਰੀ ਚਲ ਗਈ ਉਹ ਹਾਂ ਅਤੇ ਮੈਂ ਅਸੀਂ ਤਾਂ ਨਾਲ ਆ ਪਰਿਵਾਰ ਦੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨਾਲ ਆ ਜੋ ਵੀ ਇਹ ਕਹਿਣਗੇ ਇਹਨਾਂ ਦਾ ਜੋ ਵੀ ਭੈਣ ਜੀ ਬੈਠੇ ਸਾਡੇ ਐਮ ਐਲ ਏ ਸਾਹਿਬ ਜੋ ਵੀ ਕਹਿਣਗੇ ਆਪਾਂ ਉਹਨਾਂ ਦੇ ਨਾਲ ਕਰਾਂਗੇ ਹਰ ਤਰ੍ਹਾਂ ਦੀ ਮਦਦ ਕਰਾਂਗੇ ਜੋ ਵੀ ਕਹਿਣਗੇ ਹਾਂ ਸੋ ਇੱਕ ਪਾਸੇ ਜਿੱਥੇ ਪਰਿਵਾਰ ਦੇ ਵਿੱਚ ਇਸ ਵਕਤ ਸ਼ੋਕ ਦਾ ਮਾਹੌਲ ਹੈ ਪਰਿਵਾਰ ਅਸਹਿ ਦਰਦ ਦੇ ਵਿੱਚੋਂ ਗੁਜ਼ਰਿਆ ਉੱਥੇ ਦੂਜੇ ਪਾਸੇ ਬੇਸ਼ੱਕ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਖਾਸ ਤੌਰ 'ਤੇ ਹਮਦਰਦੀ ਪ੍ਰਗਟਾਉਣ ਦੇ ਲਈ ਪਰਿਵਾਰ ਦੇ ਕੋਲ ਪਹੁੰਚਣੇ ਨਾਲ ਹੀ ਉਹਨਾਂ ਨੇ ਇਹ ਮੀਡੀਆ ਦੇ ਰੂਬਰੂ ਹੋ ਕੇ ਗੱਲ ਕਹੀ ਹੈ ਕਿ ਜਿਹੜੇ ਵੀ ਕਲਪਿਟਸ ਨੇ ਕੈਨੇਡਾ ਦੇ ਵਿੱਚ ਉਹਦੇ ਲਈ ਵੀ NRI ਡਿਪਾਰਟਮੈਂਟ ਦੇ ਵੱਲੋਂ ਇਮੀਗ੍ਰੇਸ਼ਨ ਅਤੇ ਐਮਬੈਸੀ ਦੇ ਵਿੱਚ ਲੈਟਰ ਲਿਖੀ ਜਾਊਗੀ ਅਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਲੋਂ ਸਕੀਮਸ ਦੇ ਤਹਿਤ ਜੋ ਕੰਪਨਸੇਸ਼ਨ ਹੈ ਪਰਿਵਾਰ ਨੂੰ ਦਿੱਤੀ ਜਾਏਗੀ ਵੀਡੀਓ ਜਰਨਲਿਸਟ ਸ਼ਿਵਿੰਦਰ ਨਾਲ ਪ੍ਰਿਯੰਕਾ ਮਿਲੂ ਡੇਲੀ ਪੋਸਟ ਪੰਜਾਬ ਹਿਮਾਚਲ ਕਾਠੀ